ਸ੍ਰੀਕਾਲ ਜੀ ਅਸੀਂ ਚੱਲੇ ਹਾਂ ਕਿੱਥੇ ਜਾ ਰਹੇ ਹਾਂ ਆਪਾਂ ਦੱਸਦੇ ਹਰਦਵਾਰ ਅਸੀਂ ਚੱਲੇ ਹਾਂ ਹਰਦਵਾਰ ਬਤਾਵਾਂਗੇ ਤੁਹਾਨੂੰ ਵੀ ਕਿਵੇਂ ਦਾ ਅਸੀਂ ਇੰਜੋਏ ਕਰਦੇ ਹਾਂ ਔਰ ਮੈਨੂੰ ਐਂਡ ਕਰਾ ਦਵਾ ਲਈਏ ਮੈਨੂੰ ਦੂਜੀ ਤੂੰ ਜ਼ਿਆਦਾ ਸੋਹਣਾ ਮੂਹਰੇ ਆ ਰਿਹਾ ਹੈ ਓਏ ਉੜਾ ਮੂੰਹ ਕਰੀ ਮੂੰਹ ਕਰੀ ਧੋ ਕੇ ਮੂੰਹ ਧੋ ਕੇ ਇੱਕ ਟ੍ਰੇਨ ਆ ਰਹੀ ਹੈ ਯਾਰ ਇੱਧਰ ਦੇਖੀ ਹੋਏ ਲੈ ਲਿਆ ਲੈ ਆਇਆ ਓਏ ਬੜੇ ਮਨਾ ਫੋਨ ਕਰ ਦੇ आनंद लैनी जा रहे हैं पर तुसी सोने नहीं आ रहे पिछले पासे लाइट ला लेने ओए सब ठीक ठाक चिट्ठियां लिखना तो तुझे याद ही नहीं रहता वैसे आज 11 फरवरी है तुझे याद भी है इस तारीख को क्या हुआ था मैं खड़ा ओए वो की कर ले उद्घाटन कर लिया तू किधरला भोला मिस्त्री आ ब्रेड गया एक्टर साहब जी साढ़े ब्रेड मैन लगता अगला स्टेशन ओही है ना ਨੇੜੀ ਆ ਬਰੌਂਟਾ ਕੰਮ ਓਏ ਹੈਲੋ ਬੋਬੀ ਇਹਨਾਂ ਉਹ ਕਰਕੇ ਰੱਖੀ ਉਂਗਲੀ ਫੜ ਕੇ ਰੱਖੀ ਦਾ ਠੀਕ ਆ ਤੁਰਿਆ ਲੱਤਾਂ 'ਚ ਜਾਣ ਨਹੀਂ ਹੈਗੀ ਤੇਰੀ ਮੇਰੀ ਗੱਲ ਲਾਏ ਹੋ ਗਈ ਮਸ਼ਹੂਰ करना कभी तू मुझे नजरों से दूर किथे चलिए कितने घंटे लगे अपन को भी 5 घंटे 5 अरुवान जी फिर तेरे ऊपर आ ਉਹਨਾਂ ਦਾ ਆਪਾਂ ਪੁੱਜਣਾ ਹੈ ਇਹਨਾਂ ਨੂੰ ਦੌੜੇ ਆਪਾਂ ਆ ਇੰਦਰ ਫਿਰਦਾ ਫੋਨ ਤੇ ਬੜਿਆ ਏ ਯਾਰ ਬੇਲੀ ਖਾਸ ਗੱਲਬਾਤ ਕਰਦੇ ਆ बस कर वो बस कर तेन कासे का नहीं पता है दसी कि सत सरोवर कि नाम तो खा रख दूं
नाराज होगी का तेरा नाम तेरा नाम दो गाड़ ओए भाई मेरा डॉक्टर खराब वा जय हो शंकरा आदि देव शंकरा तेरे जाप के बिना चले ये सांस किस तरह। आ देखो ए तेरे वर्गा एदे वर्गा काजी साडे नाल अहीं बोलदा ही ओ देखो ए एदे वर्गा आना ओए तेरे वर्गा बड़ा तो ती भी रहूंगा चट्टी प्रभाव पऊगा ओदे नाल हणा ओए जरूर तेरे फिर करना बहुत पैनिया पैनगिया तोरी दा जाना तू सानू ਕੋਈ ਵਾਲੀ ਖਾਊ ਇਹ ਜਿਹੜੀ ਮਰਜ਼ੀ ਚੱਕ ਜਾਂਦਾ ਮੈਂ ਪੰਦਰਾਂ ਵਾਲੀ ਕਿਹੜੀ ਆ ਦਿਖਾਈ ਕੁਲਫੀ ਲੈ ਕੇ ਖੁਸ਼ ਹਾਂ ਉਹ ਕੁਛ ਤਾਂ ਮਿਲੇ ਬਹੁਤ ਕੁਛ ਜਲਸੀ ਤਾਂ ਨਹੀਂ ਕਰਦਾ ਫੀਲ ਵੀ ਤਾਂ ਨਹੀਂ ਖੋਏ ਵਾਲੀ ਲੈ ਲਈ ਨਾ ਨਾ ਵੀਰੇ ਕੋਈ ਜਲਸੀ ਨਹੀ
ਚੜ੍ਹ ਜਾ ਕਰ ਛੇਤੀ ਤੂੰ ਕਿੱਧਰ ਫਰੀ ਜਾਂਦਾ ਹੁੰਦਾ ਓਏ ਜਿਹੜੇ ਨਾਲਾ ਬੰਨਣ ਲੱਗ ਗਿਆ ਸੀ ਖੁੱਲ ਗਿਆ ਸੀਗਾ ਢਿੱਲਾ ਓਏ ਪਹਿਲਾਂ ਬੰਨ ਲਿਆ ਕਰ ਤੈਨੂੰ ਚੀਜ਼ਾਂ ਦੀ ਨਾ ਪਤਾ ਨਹੀਂ ਹੁੰਦਾ ਤੈਨੂੰ ਇਹ ਚੀਜ਼ਾਂ ਦਾ ਜਿਹੜੇ ਆਪਾਂ ਹਰਕੀ ਪੌੜੀ ਜਾ ਰਹੇ ਹਾਂ ਹਾਂ ਫਿਰ 2 ਕਿਲੋਮੀਟਰ ਆਪਣੇ ਰਹਿ ਗਏ
ਇਹਦੇ ਮਗਰ ਪੈ ਗਿਆ ਜੀ ਕੁੱਤਾ। ਇਹ ਪਰ ਪਤਾ ਕੀ ਆ, ਕੁੱਤਿਆਂ ਨੂੰ ਕੁੱਤੇ ਭੌਂਕਦੇ ਹੁੰਦੇ ਨੇ ਨਾ, ਹੁਣ ਆਪਾਂ ਬੰਦੇ ਆ, ਇਹ ਤਾਂ ਹੈਗਾ ਜੀ ਕੁੱਤਾ। ਹਾਂ ਹਾਂਜੀ ਬਾਈ ਚੱਲੇ ਘਰੇ, ਪੂਰਾ ਸਿਰਾ ਮੌਸਮ ਸੀ ਜਦੋਂ ਆਏ ਆਏ ਸੀ, ਅੱਜ ਹੀ ਹੋ ਗਈ ਗਰਮੀ ਮਾੜਾ ਜਿਹਾ, ਅੱਜ ਜਾਣ ਦਾ ਟਾਈਮ ਹੋ ਗਿਆ ਤਾਂ ਕਰਕੇ ਆਪਣੇ ਕਰਕੇ ਠੰਡ ਆਈ ਸੀ ਉੱਥੇ। ਡੱਕੋ ਵੀ ਤਾਂ ਹੈਗੀ ਹੋਈ, ਨਲਾਇਕ ਤਾਂ ਨਲਾਇਕ ਹੀ ਰਹੇਗਾ। ਓਏ ਉਦੋਂ ਕਿਹਾ ਸੀ ਵੀ ਨਾ ਵਿਆਹ ਕਰਾ ਲਓ, ਬਾਹਲਾ ਤੱਤਾ ਹੋ ਰਿਹਾ ਸੀਗਾ, ਉਰਾ ਮੂੰਹ ਦਿਖਾਈ, ਹੁਣ ਜਵਾਕ ਨਹੀਂ ਸਮਝਿਆ ਫਿਰਦਾ ਲੈਂਦਾ ਖੜਾਉਣੇ। ਓਏ ਦਿਖਾ ਤਾ ਵੀ ਮੂੰਹ ਤਾਂ ਦਿਖਾ ਦੇ, ਤੇਰਾ ਸਮਝਦੇ ਨੀ ਹੋਣਾ।